ਗਲਤ ਧਾਰਨਾ, ਇਦਾਂ ਦਾ ਕੁਝ ਨਹੀਂ ਹੈਗਾ। ਫੇਫੜੇ ਜਿਹੜੇ ਹੈਗੇ ਉਸ ਗਲਤ ਸੇਵਾ ਲੈ ਕੇ ਜਾਂਦੀਆਂ ਨੇ ਜੇਕਰ ਗਲਤ ਮੈਡੀਸਨ ਇਨਟੇਕ ਕੀਤੀ ਜਾਵੇ। ਜਿੱਦਾਂ ਆਪਾਂ ਆਪਣੇ ਆਪ ਕੋਈ 1-2 ਵਾਰੀ ਲਈ ਕੋਈ ਦਵਾਈ ਲਈ ਤਾਂ ਉਹ ਇਟਸੈਲਫ ਅਸਥਮਾ ਨਹੀਂ ਬਣਾਉਂਦੀ, ਲੇਕਿਨ ਆਪਣੇ ਕਿਸੇ ਹੋਰ ਬਿਮਾਰੀ ਦਾ ਲੰਬੇ ਸਮੇਂ ਤੋਂ ਇਲਾਜ ਚੱਲ ਰਿਹਾ ਤਾਂ ਉਹ ਤੁਹਾਡੇ ਲੰਗਸ ਨੂੰ ਵੀਕ ਜ਼ਰੂਰ ਕਰਦੀ ਹੈ, ਤਾਂ ਕਿ ਤੁਹਾਨੂੰ ਸਾਹ ਲੈਣੇ ਔਰ ਛੱਡਣੇ 'ਚ ਦਿੱਕਤ ਆਉਂਦੀ ਹੈ। ਅਸਥਮੇ ਬਾਰੇ ਮੇਰਾ ਆਖਰੀ ਸਵਾਲ ਹੈ ਕਿ ਇੱਕ ਮਿਥ ਹੈਗੀ ਹੈ ਕਿ ਜਿਹੜੀ ਚੀਜ਼ ਲੰਗਸ ਦੇ ਅੰਦਰ ਚਲੀ ਗਈ ਜੀ ਉਹਦਾ ਬਾਹਰ ਆਉਣ ਦਾ ਰਸਤਾ ਨਹੀਂ ਹੈ, ਜੀ ਤਾਂ ਆਯੁਰਵੇਦਾ ਇਹਨੂੰ ਕਿਵੇਂ ਜਸਟੀਫਾਈ ਕਰਦਾ? ਨਹੀਂ ਇਦਾਂ ਇਹ ਤਾਂ ਗਲਤ ਧਾਰਨਾ, ਇਦਾਂ ਦਾ ਕੁਝ ਨਹੀਂ ਹੈਗਾ। ਫੇਫੜੇ ਜਿਹੜੇ ਹੈਗੇ ਉਹ ਸਪੰਜ ਟਾਈਪ 'ਚ ਹੀ ਹੈਗੇ, ਜਿੱਦਾਂ ਸਪੰਜ ਕੋਈ ਵੀ ਸਪੰਜ ਆਪਾਂ ਸਮਝ ਲਓ ਕਿ ਜਿੱਦਾਂ ਆਪਾਂ ਬਰਤਨ ਸਾਫ਼ ਕਰਨ ਵਾਲਾ ਸੌਫਟ ਸਪੰਜ ਆਉਂਦਾ ਨਾ, ਜੀ ਇਸ ਸ਼ੇਪ ਦੇ ਵਿੱਚ ਹੈਗੇ।